ਵਰਨਜੀਤ ਸਿੰਘ ਕਲਾ ਝਾੜਾ ਵੀਰ ਜੀ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦਾ ਦੇਖੋ ਰਾਤ ਵੀ ਇੱਕ ਐਕਸੀਡੈਂਟ ਹੋਇਆ ਕਿਉਂਕਿ ਇੱਥੋਂ ਲੈ ਕੇ ਕਲਾ ਝਾੜ ਤੋਂ ਲੈ ਕੇ ਸਿਰੇ ਤੱਕ ਜਿਹੜੀਆਂ ਲਾਈਟਾਂ ਵਾਲੀ ਸਾਈਡਾਂ ਤੋਂ ਸਾਰੀਆਂ ਲਾਈਟਾਂ ਬੰਦ ਪਈਆਂ ਨੇ ਇਹਨਾਂ ਦੀਆਂ ਘੱਟੋ ਘੱਟ 2 ਸਾਲ ਹੋ ਗਏ ਕਿਉਂਕਿ ਜਦੋਂ ਦੂਰੋਂ ਲਾਈਟਾਂ ਚੱਲਦੀਆਂ ਹੁਣ ਅਗਲੇ ਨੂੰ ਪਤਾ ਲੱਗ ਜਾਂਦਾ ਵੀਰੇ ਟੋਲ ਪਲਾਜ ਜਾ ਰਿਹਾ ਟੋਲ ਪਲਾਜ ਦਾ ਕੋਈ ਪਤਾ ਨਹੀਂ ਲੱਗਦਾ ਰਾਤ ਨੂੰ ਲਵੇ ਆ ਕੇ ਅਗਲੇ ਨੂੰ ਪਤਾ ਲੱਗਦਾ ਮੂਹਰੇ ਡਿਵਾਈਡਰ 'ਚ ਜਾ ਕੇ ਦੇਖੋ ਰਾਤ ਮੁੰਡੇ ਦੀ ਕਿਤੇ ਡੈਥ ਹੋ ਗਈ ਗੱਡੀ ਲੱਗਣ ਦਾ ਦੋਵੇਂ ਸਾਈਡਾਂ ਦੇ ਉੱਪਰ ਮਿੱਟੀ ਪਈ ਆ ਦੇਖੋ ਜਾ ਕੇ ਸੜਕ ਦਾ ਕੀ ਹਾਲ ਆ ਕਈ ਵਾਰ ਅਸੀਂ ਪਿੰਡ ਵੱਲੋਂ ਵੀ ਕਹਿ ਚੁੱਕੇ ਇਹਨਾਂ ਨੂੰ ਵੀ ਤੁਸੀਂ ਇਹ ਸਾਈਡਾਂ ਤੋਂ ਮਿੱਟੀ ਹਟਾ ਦਿਉ ਵੀ ਨਾਲੇ ਲਾਈਟਾਂ ਚੱਲਦੀਆਂ ਕਰੋ ਕੋਈ ਸੁਣਦਾ ਨਹੀਂ ਇੱਥੇ ਕੋਈ ਸੁਣਵਾਈ ਨਹੀਂ ਹੈਗੀ ਸਿਰਫ ਟੋਲ ਪਲਾਜੇ 'ਤੇ ਜੇ ਕੋਈ ਮਾੜਾ ਜਿਹਾ ਲੰਘਣ ਲੱਗਦਾ ਉਹਨਾਂ ਧੱਕਾ ਕੁੱਟਮਾਰ ਹੁੰਦੀ ਆ ਹੋਰ ਕੁਛ ਨਹੀਂ ਇੱਥੇ ਕਰ ਦੇਂਗੇ ਸਿਰਿਆਮ ਧੱਕਾ ਚੱਲ ਰਿਹਾ ਨਜਾਇਜ਼ ਧੱਕਾ ਚੱਲ ਰਿਹਾ ਕੁਛ ਵੀ ਨਹੀਂ ਦਿਖ ਰਿਹਾ ਹੈਗਾ ਉਹ ਮੁੰਡਾ ਪੱਟੀ ਦੇ ਹਿਸਾਬ ਨਾਲ ਆ ਰਹੀ ਸੀ ਹਾਂਜੀ ਮੇਰਾ ਨਾਮ ਮਲਕੀਤ ਖਾਨ ਹੈ ਜੀ ਤਲਵੰਡੀ ਸਾਬੋ ਤੋਂ ਮੈਂ ਇਹ ਜਿਹੜਾ ਰਾਤ ਐਕਸੀਡੈਂਟ ਹੋਇਆ ਇਹ ਮੇਰਾ ਭਤੀਜਾ ਜੀ ਅਜੀਜ਼ ਖਾਨ ਅਜੀਜ਼ ਖਾਨ ਮੇਰਾ ਭਤੀਜਾ ਸੀ ਇਹ ਇਲਾਕੇ ਦਾ ਪੰਜਾਬ ਦਾ ਨਾਮੀ ਬੰਦਾ ਸੀ ਦੇਖੋ ਇਹ ਲਾਈਟਾਂ ਨਾ ਚੱਲਣ ਦੇ ਕਾਰਨ ਜਿਹੜੀਆਂ ਟੋਲ ਪਲਾਜੇ 'ਤੇ ਲਾਈਟਾਂ ਲਾਈਟਾਂ ਨਾ ਹੋਣ ਕਾਰਨ ਦੇ ਕਾਰਨ ਜਾਂ ਇਹਨਾਂ ਦੀਆਂ ਜਿਹੜੀਆਂ ਪੂਰੀਆਂ ਜਿਹੜੀਆਂ ਬੱਤੀਆਂ ਲੱਗੀਆਂ ਹੋਈਆਂ ਜਿਹੜੀਆਂ ਚੱਲਣੀਆਂ ਚਾਹੀਦੀਆਂ ਉਹ ਨਾ ਚੱਲਣ ਦੇ ਕਾਰਨ ਜਾਂ ਇਹਨਾਂ ਦੀ ਜਿਹੜੀ ਉਹ ਪੱਟੀ ਲੱਗੀ ਹੋਈ ਆ ਉਹ ਗੱਡੀ ਤਾਂ ਹੁਣ ਪੱਟੀ ਦੇ ਹਿਸਾਬ ਨਾਲ ਆ ਰਹੀ ਸੀ ਉਹ ਜਦੋਂ ਧੁੰਦਾ ਜ਼ਿਆਦਾ ਤਾਂ ਪੱਟੀ ਦੇ ਹਿਸਾਬ ਨਾਲ ਜਾਊ ਗੱਡੀ ਉਹ ਪੱਟੀ ਦੇ ਹਿਸਾਬ ਨਾਲ ਆ ਰਹੀ ਪੱਟੀ ਦੇ ਆ ਕੇ ਵਿੱਚ ਕੌਲੇ ਦੇ ਵਿੱਚ ਵੱਜੀ ਉਹ ਮੂਹਰੇ ਆ ਗਿਆ ਕੌਲਾ ਕੌਲੇ ਦੇ ਵਿੱਚ ਵੱਜੀ ਉਹ ਤਾਂ ਇਹ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਚੀਜ਼ਾਂ ਦੇ ਇਨਸਾਫ ਹੋਣੇ ਚਾਹੀਦੇ ਆ ਸਾਡਾ ਤਾਂ ਹੁਣ ਨੌਜਵਾਨ ਮੁੰਡਾ ਸੀਗਾ ਸਾਡਾ ਨੌਜਵਾਨ ਮੁੰਡੇ ਦੀ ਮੌਤ ਹੋ ਗਈ ਹੈ ਦੇਖੋ ਇਹ ਛੋਟੀਆਂ ਛੋਟੀਆਂ ਲਾਪਰਵਾਹੀਆਂ ਭਾਵੇਂ ਛੋਟੀਆਂ ਭਾਵੇਂ ਵੱਡੀਆਂ ਲੇਕਿਨ ਵੱਡੇ ਹਾਦਸੇ ਕਰਾ ਦਿੰਦੀਆਂ ਨੇ ਇਹਨਾਂ ਨੂੰ ਇਹਦੇ ਬਾਰੇ ਪ੍ਰਸ਼ਾਸਨ ਨੂੰ ਇਹਦੇ ਬਾਰੇ ਧਿਆਨ ਦੇਣਾ ਚਾਹੀਦਾ ਅਸੀਂ ਮੰਗ ਕਰਦੇ ਹਾਂ ਸਰ ਜਿਹੜਾ ਕੋਈ ਲੱਗ ਰਿਹਾ ਵੀ ਕੋਈ ਹਾਦਸਾ ਜਿਹੜਾ ਹੋਇਆ ਕਿੰਨੀ ਕੁ ਉਮਰ ਸੀ ਇਹਨਾਂ ਬੀਜੀ ਦੀ ਕਿੰਨੀ ਇਹਨਾਂ ਦੀ ਉਮਰ ਸੀਗੀ ਜੀ 35 ਸਾਲ ਦੀ ਉਮਰ ਸੀ ਤੁਸੀਂ ਪਤਾ ਕਰੋਗੇ ਤਲਵੰਡੀ ਸਾਬੋ ਦੇ ਵਿੱਚ ਇਹ ਮਤਲਬ ਨਗਰ ਪੰਚਾਇਤ ਦਾ ਮੀਤ ਪ੍ਰਧਾਨ ਸੀ ਅਤੇ ਨਾਮੀ ਬੰਦਾ ਸੀਗਾ ਜੀ ਸਾਰੇ ਇਲਾਕੇ ਦੇ ਕੰਮ ਧੰਦੇ ਕਰਦਾ ਕਰਾਉਂਦਾ ਸੀਗਾ ਅਤੇ ਸਿਰਫ ਥੋੜ੍ਹੀ ਜਿਹੀ ਵਜ੍ਹਾ ਕਰਕੇ ਉਸ ਹੀਰੇ ਦੀ ਮੌਤ ਹੋ ਗਈ ਹੈਗੀ ਚੰਡੀਗੜ੍ਹ ਕਿਸ ਕੰਮ ਲਈ ਜਾ ਰਹੇ ਸੀ ਕੀ ਕੋਈ ਵਜ੍ਹਾ ਕੋਈ ਪਤਾ ਲੱਗਾ ਇਹ ਕੋਈ ਕੰਮ ਹੀ ਸੀਗਾ ਜੀ ਇਹਨਾਂ ਨੂੰ ਮਤਲਬ ਆਪਣਾ ਕੋਈ ਘਰੇਲੂ ਕੰਮ ਸੀਗਾ ਕਿਸੇ ਦੇ ਕੰਮ ਵਾਪਸ ਜਾ ਰਹੇ ਸੀਗੇ ਹਾਂਜੀ ਸਵਰਨਜੀਤ ਸਿੰਘ ਕਲਾ ਝਾੜਾ ਵੀਰ ਜੀ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦਾ ਦੇਖੋ ਰਾਤ ਵੀ ਇੱਕ ਐਕਸੀਡੈਂਟ ਹੋਇਆ ਕਿਉਂਕਿ ਇੱਥੋਂ ਲੈ ਕੇ ਕਲਾ ਝਾੜ ਤੋਂ ਲੈ ਕੇ ਸਿਰੇ ਤੱਕ ਜਿਹੜੀਆਂ ਲਾਈਟਾਂ ਵਾਲੀ ਸਾਈਡਾਂ ਤੋਂ ਸਾਰੀਆਂ ਲਾਈਟਾਂ ਬੰਦ ਪਈਆਂ ਨੇ ਇਹਨਾਂ ਦੀਆਂ ਘੱਟੋ ਘੱਟ 2 ਸਾਲ ਹੋ ਗਏ ਕਿਉਂਕਿ ਜਦੋਂ ਦੂਰੋਂ ਲਾਈਟਾਂ ਚੱਲਦੀਆਂ ਹੁਣ ਅਗਲੇ ਨੂੰ ਪਤਾ ਲੱਗ ਜਾਂਦਾ ਵੀਰੇ ਟੋਲ ਪਲਾਜ ਜਾ ਰਿਹਾ ਟੋਲ ਪਲਾਜ ਦਾ ਕੋਈ ਪਤਾ ਨਹੀਂ ਲੱਗਦਾ ਰਾਤ ਨੂੰ ਲਵੇ ਆ ਕੇ ਅਗਲੇ ਨੂੰ ਪਤਾ ਲੱਗਦਾ ਮੂਹਰੇ ਡਿਵਾਈਡਰ 'ਚ ਜਾ ਕੇ ਦੇਖੋ ਰਾਤ ਮੁੰਡੇ ਦੀ ਕਿਤੇ ਡੈਥ ਹੋ ਗਈ ਗੱਡੀ ਲੱਗਣ ਦਾ ਦੋਵੇਂ ਸਾਈਡਾਂ ਦੇ ਉੱਪਰ ਮਿੱਟੀ ਪਈ ਆ ਦੇਖੋ ਜਾ ਕੇ ਸੜਕ ਦਾ ਕੀ ਹਾਲ ਆ ਕਈ ਵਾਰ ਅਸੀਂ ਪਿੰਡ ਵੱਲੋਂ ਵੀ ਕਹਿ ਚੁੱਕੇ ਇਹਨਾਂ ਨੂੰ ਵੀ ਤੁਸੀਂ ਇਹ ਸਾਈਡਾਂ ਤੋਂ ਮਿੱਟੀ ਹਟਾ ਦਿਉ ਵੀ ਨਾਲੇ ਲਾਈਟਾਂ ਚੱਲਦੀਆਂ ਕਰੋ ਕੋਈ ਸੁਣਦਾ ਨਹੀਂ ਇੱਥੇ ਕੋਈ ਸੁਣਵਾਈ ਨਹੀਂ ਹੈਗੀ ਸਿਰਫ ਟੋਲ ਪਲਾਜੇ 'ਤੇ ਜੇ ਕੋਈ ਮਾੜਾ ਜਿਹਾ ਲੰਘਣ ਲੱਗਦਾ ਉਹਨਾਂ ਧੱਕਾ ਕੁੱਟਮਾਰ ਹੁੰਦੀ ਆ ਹੋਰ ਕੁਛ ਨਹੀਂ ਇੱਥੇ ਕਰ ਦੇਂਗੇ ਸਿਰਿਆਮ ਧੱਕਾ ਚੱਲ ਰਿਹਾ ਨਜਾਇਜ਼ ਧੱਕਾ ਚੱਲ ਰਿਹਾ ਕੁਛ ਵੀ ਨਹੀਂ ਦਿਖ ਰਿਹਾ ਹੈਗਾ ਉਹ ਮੁੰਡਾ ਪੱਟੀ ਦੇ ਹਿਸਾਬ ਨਾਲ ਆ ਰਹੀ ਸੀ ਹਾਂਜੀ ਮੇਰਾ ਨਾਮ ਮਲਕੀਤ ਖਾਨ ਹੈ ਜੀ ਤਲਵੰਡੀ ਸਾਬੋ ਤੋਂ ਮੈਂ ਇਹ ਜਿਹੜਾ ਰਾਤ ਐਕਸੀਡੈਂਟ ਹੋਇਆ ਇਹ ਮੇਰਾ ਭਤੀਜਾ ਜੀ ਅਜੀਜ਼ ਖਾਨ ਅਜੀਜ਼ ਖਾਨ ਮੇਰਾ ਭਤੀਜਾ ਸੀ ਇਹ ਇਲਾਕੇ ਦਾ ਪੰਜਾਬ ਦਾ ਨਾਮੀ ਬੰਦਾ ਸੀ ਦੇਖੋ ਇਹ ਲਾਈਟਾਂ ਨਾ ਚੱਲਣ ਦੇ ਕਾਰਨ ਜਿਹੜੀਆਂ ਟੋਲ ਪਲਾਜੇ 'ਤੇ ਲਾਈਟਾਂ ਲਾਈਟਾਂ ਨਾ ਹੋਣ ਕਾਰਨ ਦੇ ਕਾਰਨ ਜਾਂ ਇਹਨਾਂ ਦੀਆਂ ਜਿਹੜੀਆਂ ਪੂਰੀਆਂ ਜਿਹੜੀਆਂ ਬੱਤੀਆਂ ਲੱਗੀਆਂ ਹੋਈਆਂ ਜਿਹੜੀਆਂ ਚੱਲਣੀਆਂ ਚਾਹੀਦੀਆਂ ਉਹ ਨਾ ਚੱਲਣ ਦੇ ਕਾਰਨ ਜਾਂ ਇਹਨਾਂ ਦੀ ਜਿਹੜੀ ਉਹ ਪੱਟੀ ਲੱਗੀ ਹੋਈ ਆ ਉਹ ਗੱਡੀ ਤਾਂ ਹੁਣ ਪੱਟੀ ਦੇ ਹਿਸਾਬ ਨਾਲ ਆ ਰਹੀ ਸੀ ਉਹ ਜਦੋਂ ਧੁੰਦਾ ਜ਼ਿਆਦਾ ਤਾਂ ਪੱਟੀ ਦੇ ਹਿਸਾਬ ਨਾਲ ਜਾਊ ਗੱਡੀ ਉਹ ਪੱਟੀ ਦੇ ਹਿਸਾਬ ਨਾਲ ਆ ਰਹੀ ਪੱਟੀ ਦੇ ਆ ਕੇ ਵਿੱਚ ਕੌਲੇ ਦੇ ਵਿੱਚ ਵੱਜੀ ਉਹ ਮੂਹਰੇ ਆ ਗਿਆ ਕੌਲਾ ਕੌਲੇ ਦੇ ਵਿੱਚ ਵੱਜੀ ਉਹ ਤਾਂ ਇਹ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਚੀਜ਼ਾਂ ਦੇ ਇਨਸਾਫ ਹੋਣੇ ਚਾਹੀਦੇ ਆ ਸਾਡਾ ਤਾਂ ਹੁਣ ਨੌਜਵਾਨ ਮੁੰਡਾ ਸੀਗਾ ਸਾਡਾ ਨੌਜਵਾਨ ਮੁੰਡੇ ਦੀ ਮੌਤ ਹੋ ਗਈ ਹੈ ਦੇਖੋ ਇਹ ਛੋਟੀਆਂ ਛੋਟੀਆਂ ਲਾਪਰਵਾਹੀਆਂ ਭਾਵੇਂ ਛੋਟੀਆਂ ਭਾਵੇਂ ਵੱਡੀਆਂ ਲੇਕਿਨ ਵੱਡੇ ਹਾਦਸੇ ਕਰਾ ਦਿੰਦੀਆਂ ਨੇ ਇਹਨਾਂ ਨੂੰ ਇਹਦੇ ਬਾਰੇ ਪ੍ਰਸ਼ਾਸਨ ਨੂੰ ਇਹਦੇ ਬਾਰੇ ਧਿਆਨ ਦੇਣਾ ਚਾਹੀਦਾ ਅਸੀਂ ਮੰਗ ਕਰਦੇ ਹਾਂ ਸਰ ਜਿਹੜਾ ਕੋਈ ਲੱਗ ਰਿਹਾ ਵੀ ਕੋਈ ਹਾਦਸਾ ਜਿਹੜਾ ਹੋਇਆ ਕਿੰਨੀ ਕੁ ਉਮਰ ਸੀ ਇਹਨਾਂ ਬੀਜੀ ਦੀ ਕਿੰਨੀ ਕੁ ਇਹਨਾਂ ਦੀ ਉਮਰ ਸੀਗੀ ਜੀ 35 ਸਾਲ ਦੀ ਉਮਰ ਸੀ ਤੁਸੀਂ ਪਤਾ ਕਰੋਗੇ ਤਲਵੰਡੀ ਸਾਬੋ ਦੇ ਵਿੱਚ ਇਹ ਮਤਲਬ ਨਗਰ ਪੰਚਾਇਤ ਦਾ ਮੀਤ ਪ੍ਰਧਾਨ ਸੀ ਅਤੇ ਨਾਮੀ ਬੰਦਾ ਸੀਗਾ ਜੀ ਸਾਰੇ ਇਲਾਕੇ ਦੇ ਕੰਮ ਧੰਦੇ ਕਰਦਾ ਕਰਾਉਂਦਾ ਸੀਗਾ ਅਤੇ ਸਿਰਫ ਥੋੜ੍ਹੀ ਜਿਹੀ ਵਜ੍ਹਾ ਕਰਕੇ ਉਸ ਹੀਰੇ ਦੀ ਮੌਤ ਹੋ ਗਈ ਹੈਗੀ ਚੰਡੀਗੜ੍ਹ ਕਿਸ ਕੰਮ ਲਈ ਜਾ ਰਹੇ ਸੀ ਕੀ ਕੋਈ ਵਜ੍ਹਾ ਕੋਈ ਪਤਾ ਲੱਗਾ ਇਹ ਕੋਈ ਕੰਮ ਹੀ ਸੀਗਾ ਜੀ ਇਹਨਾਂ ਨੂੰ ਮਤਲਬ ਆਪਣਾ ਕੋਈ ਘਰੇਲੂ ਕੰਮ ਸੀਗਾ ਕਿਸੇ ਦੇ ਕੰਮ ਵਾਪਸ ਜਾ ਰਹੇ ਸੀਗੇ